ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਨਿਊਟਰੀ ਦੀ ਸਬਜ਼ੀ ਬਣਾਉਣ ਲੱਗੀ ਹਾਂ। ਸੋਇਆਬੀਨ ਦੀਆਂ ਬੜੀਆਂ, ਆਲੂ, ਪਿਆਜ਼ ਵੀ ਮੈਂ ਕੱਟ ਲਿਆ, ਟਮਾਟਰ, ਹਰੀ ਮਿਰਚ, ਅਦਰਕ, ਧਨੀਆ। ਹੁਣ ਆਪਾਂ ਤੜਕਾ ਲਾਉਂਦੇ ਹਾਂ, ਆਇਲ ਗਰਮ ਹੋ ਗਿਆ। ਹੁਣ ਆਪਾਂ ਜੀਰਾ ਪਾਉਂਦੇ ਹਾਂ, ਪਿਆਜ਼ ਪਾ ਦਿੰਦੇ ਹਾਂ। ਪਿਆਜ਼ ਆਪਣਾ ਫਰਾਈ ਹੋ ਗਿਆ, ਹੁਣ ਆਪਾਂ ਟਮਾਟਰ ਪਾ ਦਿੰਦੇ ਹਾਂ। ਟਮਾਟਰ, ਅਦਰਕ, ਹਰੀ ਮਿਰਚ, ਨਮਕ ਪਾ ਦਿੰਦੇ ਹਾਂ ਸਵਾਦ ਅਨੁਸਾਰ। ਹੁਣ ਆਪਾਂ ਇੱਕ ਬੱਟੀ ਮਸਾਲੇ ਪਾ ਦਿੰਦੇ ਹਾਂ, ਹਲਦੀ ਪਾਵਾਂਗੇ, ਦੇਸੀ ਲਾਲ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ, ਧਨੀਆ ਪਾਊਡਰ, ਜੀਰਾ ਪਾਊਡਰ। ਮੈਂ ਕਰਤਾ ਇਹਨਾਂ ਨੂੰ ਇਸ ਤਰ੍ਹਾਂ ਫਰਾਈ ਕਰਦੀ ਹਾਂ, ਫਿਰ ਪਾਣੀ ਪਾਉਂਦੀ ਹਾਂ ਵਿੱਚ। ਆਪਣੇ ਬਣ ਗਈ ਆ, ਆਪਾਂ ਹੁਣ ਇਹਦੇ 'ਚ ਧਨੀਆ ਪਾ ਦਿੰਦੇ ਹਾਂ। ਹੁਣ ਆਪਾਂ ਨੂੰ ਢੱਕ ਦਿੱਤਾ, 2 ਮਿੰਟ ਠਹਿਰ ਕੇ ਪਲੇਟਿੰਗ ਕਰਦੇ ਹਾਂ, ਗੈਸ ਕਰ ਦਿੰਦੇ ਹਾਂ ਬੰਦ। ਆਲੂ ਸੋਇਆਬੀਨ ਦੀ ਸਬਜ਼ੀ ਬਣ ਕੇ ਆਪਣੀ ਤਿਆਰ ਆ। ਆਪਾਂ ਹੁਣ ਬਹਿ ਕੇ ਰੋਟੀ ਖਾਂਦੇ ਹਾਂ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਕਮੈਂਟ ਵੀ ਜ਼ਰੂਰ ਕਰਿਆ ਕਰੋ।